ਕੀ ਤੁਹਾਡੇ ਪਰਿਵਾਰ ਦੇ ਵਿੱਚ ਜਾਂ ਤੁਹਾਡਾ ਕੋਈ ਦੋਸਤ ਮਿੱਤਰ ਘਰਾੜੇ ਮਾਰਦਾ ਵੀ ਰਾਤ ਸੌਣ ਲੱਗਿਆ, ਤੁਹਾਡੀ ਨੀਂਦ ਖਰਾਬ ਕਰਦਾ ਵੀ ਜਿਹੜਾ? ਸਭ ਤੋਂ ਪਹਿਲਾਂ ਤੇ ਇਹ ਵੀਡੀਓ ਉਹਨੂੰ ਭੇਜੋ ਜਿਹੜਾ ਘਰਾੜੇ ਮਾਰਦਾ, ਅਤੇ ਘਰਾੜੇ ਆਪਾਂ ਠੀਕ ਕਿੱਦਾਂ ਕਰ ਸਕਦੇ ਹਾਂ। ਇੱਕ ਯੋਗਾ ਦੇ ਵਿੱਚ ਨਾ ਆਸਾਨ ਜੀ ਕਿਰਿਆ ਜਿਸ ਦਾ ਨਾਮ ਆ ਵਕਸ਼ ਸਥਲ ਸ਼ਕਤੀ ਵਿਕਾਸਤ ਕਿਰਿਆ। ਹੱਥ ਦੋਵੇਂ ਸਾਹਮਣੇ ਲੈ ਆਉਣੇ ਆ, ਸਾਹ ਭਰਦੇ ਬਾਹਾਂ ਖੁੱਲਣੀਆਂ, ਚੈਸਟ ਤੁਹਾਡੀ ਓਪਨ ਬਾਹਰ ਨਿਕਲ ਜੂਗੀ, ਸਾਹ ਛੱਡਦੇ ਬਾਹਾਂ ਕਲੋਜ਼, ਕੁਝ ਇਸ ਤਰੀਕੇ ਨਾਲ। ਸਾਹ ਭਰਦੇ ਬਾਹਾਂ ਖੋਲੀਆਂ, ਸਾਹ ਛੱਡਦੇ ਬਾਹਾਂ ਕਲੋਜ਼, ਚੈਸਟ ਪੂਰੀ ਬਾਹਰ। ਇੱਕ ਤੇ ਇਹ ਕਰਨੀ 20 ਤੋਂ 25 ਵਾਰੀ ਕਰਨੀ ਸਵੇਰੇ ਉੱਠ ਕੇ ਰੋਜ਼ ਡੇਲੀ। ਸੈਕਿੰਡ ਕੀ ਕਰਨਾ, ਬਸਤਰੀਕਾ ਪ੍ਰਾਣਾਯਾਮ। ਇਸ ਤਰੀਕੇ ਨਾਲ ਬੈਠ ਕੇ ਮੁੱਠੀਆਂ ਬੰਦ, ਚੈਸਟ ਬਾਹਰ, ਸਾਹ ਭਰਦੇ ਉੱਪਰ ਜਾਣਾ, ਸਾਹ ਨੂੰ ਖਿੱਚ ਕੇ ਥੱਲੇ ਲਿਆਉਣਾ। ਇਸ ਨੂੰ ਵੀ 20 ਤੋਂ 25 ਵਾਰੀ ਸਵੇਰੇ ਰੋਜ਼ ਉੱਠ ਕੇ ਡੇਲੀ ਕਰਨਾ। ਘਰਾੜੇ ਤੁਹਾਡੇ ਠੀਕ ਹੋ ਜਾਣਗੇ। ਤੇ ਵੀਡੀਓ ਉਹਨੂੰ ਭੇਜ ਦਿਓ ਜਿਹੜਾ ਘਰਾੜੇ ਮਾਰਦਾ। ਧੰਨਵਾਦ ਜੀ।